स्वागत है दोस्तों डीआईवाई आइडियाज चैनल ते ते आज मैं तुहाडे लई लैके आई हाँ एक बहुत ही वखरा और सिंपल प्रोजेक्ट जिस दे विच असी ए सुई दे नाल ए मेरे कोल सुई है इस दे विच असी उन पा के उन दा धागा पा के कढ़ाई करांगे या फिर तुसी इस नूं बुनाई भी बोल सकते हो। सो ए पूरा सैट है साडे कोल और ए उन है जिस दे नाल असी अज दी बुनाई करांगे। इस सुई दा पूरा सैट आउंदा है और ये सुई जो है मैं सब तो वड्डे नंबर वाली मोटे नंबर वाली सुई ली है। तुसी इस नूं बदल भी सकते हो, सैट के विच होर भी सुइयां हुंदियां हन और इहदे विच एक शेक है जिस दे विच दी असी धागा पावांगे और ए है पॉइंट जिस दे नाल असी सुई नूं अगे पिछे कर सकते हाँ और कढ़ाई नूं असी बदल सकते हाँ, वक्री वक्री तरह की कढ़ाई कर सकते हाँ या इसनों बुनाई भी बोल सकते हो। सो इस दे लिए एक तार भी है मेरे कोल, मैं तुहानू तो दिखावांगी। ए तार है जिसनों असी सुई दे विच धागा पाउण दे लिए वरतांगे। सो मैं तुहानू तो धागा पा के दिखानी हाँ। सुई दे शेक दे विच दी असी इस तार नूं लंघावांगे और पिछे तक लै जावांगे। ते हुण इस दे विच पिछों दी उन रखांगे इस तरह दे नाल और हुण असी इस तार नूं खिच लवांगे और जो ए उन है सुई दे विच दी लंघ गई। सो हुण असी सुई दे विच उन पा ली है। मैं हुण तुहानूं दिखावांगी कि असी किसी कपड़े दे उपर किसी भी तरह दे कपड़े दे उपर किस तरह बुनाई कर सकते हाँ। सो ए इत्थे फड़न दे लई थोड़ा इन्हां ने पॉइंट बनाया होया है, उतों असी फड़ लवांगे। ए मेरे कोल प्लेन कपड़ा है, इस दे उपर मैं कढ़ाई करांगी। मैं सोचा सी कि मैं एक बैग कपड़े दे बैग दे उपर कढ़ाई करां, सो ए उही कपड़ा है और ए कपड़े दिया दा पुठा पासा है। जो मैनू इफेक्ट चाहिदा है, रिजल्ट चाहिदा है, वो इस दे सीधे पासे आवेगा। सो इस तरह असी बड़े आराम दे नाल सुई नू अंदर बाहर करना है कपड़े दे और आराम आराम दे नाल छोटे छोटे धागे अगे अगे लैके जाने हन इस तरह। ये बहुत ही सिंपल सौखा तरीका है पर इसका जो डिज़ाइन है बहुत ही प्यारा बनता है। यह ध्यान रखना है कि धागे ज़्यादा खिंच ना पवे क्योंकि इस दे नाल जो असी बुनाई कर रहे हाँ वो उधड़ जाएगी। अगर किसी वेले असी जिस शेप दे विच ये बुनाई करना चाहते हाँ नहीं होंगी तो असी मैं तुहानू दसांगी कि किस तरह उसनू दोबारा सही कर सकते हाँ। धागे नूं असी कुछ नहीं करना है, ये अपने आप ही अगे अगे जाएगा। सो मैं तुहानू दसांगी कि जे सानू जरूरत पै जाए तो असी किस तरह अपनी जो शेप है उसनू सही कर सकते हाँ दोबारा। उस दे लई असी बड़े आराम दे नाल इस तरह थोड़ा सैट कर लेना है सुई नू और पिछों धागे नू खिंचना है जिन्नी सानू कढ़ाई खराब लग रही है इस तरह दे नाल। ये अपने आप टांके खुल जाएंगे और इत्थे हुण असी दोबारा अपनी बुनाई कर सकते हाँ। इतों असी दोबारा कर रहे हाँ। सो ए जो सुई दा खुले वाला पासा है ए वाला, ए असी अपने वल नू ही रखना है ताकि सानू चंगी तरह पता लगे कि असी सुई नू किथे रख के बुनाई करनी है।
ਸੋ ਇਹ ਹੁਣ ਮੈਂ ਇੱਕ ਲਾਈਨ ਪੂਰੀ ਕਰ ਲਈ ਹੈ। ਅਸੀਂ ਇਸ ਨੂੰ ਉਲਟਾ ਕੇ ਦੇਖਾਂਗੇ ਕਿ ਇਹ ਕਿਸ ਤਰ੍ਹਾਂ ਦੀ ਕਢਾਈ ਆ ਰਹੀ ਹੈ। ਸੋ ਇਹ ਦੇਖੋ, ਇਹ ਬਾਹਰ ਲੜੀਆਂ ਦੀ ਤਰ੍ਹਾਂ ਥੋੜ੍ਹਾ ਥੋੜ੍ਹਾ ਧਾਗਾ ਜੋ ਵੱਧ ਵੱਧ ਕੇ ਨੀਚੇ ਨੂੰ ਆ ਰਿਹਾ ਹੈ। ਇਹ ਸਾਡੇ ਕੱਪੜੇ ਦਾ ਸਿੱਧਾ ਪਾਸਾ ਹੈ। ਜਿਵੇਂ ਜਿਵੇਂ ਇਹ ਡਿਜ਼ਾਈਨ ਅੱਗੇ ਪੂਰਾ ਹੋਵੇਗਾ, ਇਹ ਡਿਜ਼ਾਈਨ ਬਹੁਤ ਹੀ ਪਿਆਰਾ ਲੱਗਣ ਵਾਲਾ ਹੈ। ਸੋ ਅਸੀਂ ਇੱਥੇ ਪਹਿਲਾਂ ਇਹ ਪੁੱਠਾ ਪਾਸਾ ਹੈ, ਸੋਰੀ ਸਿੱਧਾ ਪਾਸਾ ਹੈ। ਸੋ ਇਹ ਛੋਟੀਆਂ ਛੋਟੀਆਂ ਲੜੀਆਂ ਜੋ ਬਾਹਰ ਆ ਰਹੀਆਂ ਹਨ, ਕਿਉਂਕਿ ਅਸੀਂ ਜੋ ਸੂਈ ਨੂੰ ਪੂਰਾ ਬਾਹਰ ਰੱਖਿਆ ਹੋਇਆ ਹੈ, ਇਸ ਲਈ ਇੰਨੇ ਇੰਨੇ ਧਾਗੇ ਬਾਹਰ ਆ ਰਹੇ ਹਨ। ਅਗਰ ਤੁਸੀਂ ਚਾਹੋ ਤਾਂ ਇਹਨਾਂ ਨੂੰ ਛੋਟਾ ਵੀ ਕਰ ਸਕਦੇ ਹੋ, ਸੂਈ ਦੇ ਨੂੰ ਅੱਗੇ ਪਿੱਛੇ ਕਿਸੇ ਵੀ ਤਰ੍ਹਾਂ ਸੈੱਟ ਕਰਕੇ, ਜਿਸ ਪੁਆਇੰਟ ਤੋਂ ਮੈਂ ਤੁਹਾਨੂੰ ਦੱਸਿਆ ਹੀ ਸੀ, ਅਸੀਂ ਸੂਈ ਨੂੰ ਅੱਗੇ ਪਿੱਛੇ ਇੱਥੋਂ ਕਰ ਸਕਦੇ ਹਾਂ। ਸੋ ਹੁਣ ਅਸੀਂ ਅੱਗੇ ਆਪਣਾ ਕੰਮ ਕਰਦੇ ਹਾਂ। ਔਰ ਇਹ ਇੱਕ ਲਾਈਨ ਪੂਰੀ ਹੋ ਗਈ ਹੈ। ਹੁਣ ਅਸੀਂ ਇਸਦੇ ਨਾਲ ਨਾਲ ਬਿਲਕੁਲ ਦੂਸਰੀ ਲਾਈਨ ਵੀ ਪੂਰੀ ਕਰਾਂਗੇ, ਇਸੇ ਤਰ੍ਹਾਂ ਬੁਣਾਈ ਕਰਕੇ ਬਿਲਕੁਲ। ਔਰ ਮੈਂ ਤੁਹਾਨੂੰ ਇੱਕ ਵਾਰ ਫਿਰ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਜੇ ਇਹੋ ਜਿਹੀ ਕਢਾਈ ਜਾਂ ਬੁਣਾਈ ਚਾਹੁੰਦੇ ਹੋ ਤਾਂ ਇਸ ਨੂੰ ਇਸ ਤਰ੍ਹਾਂ ਸਿੰਪਲ ਵੀ ਰੱਖ ਸਕਦੇ ਹੋ। ਇਸ ਨੂੰ ਕੱਪੜੇ ਦੇ ਸਿੱਧੇ ਪਾਸੇ ਤੋਂ ਵੀ ਇੱਦਾਂ ਕਢਾਈ ਕੱਢ ਸਕਦੇ ਹੋ। ਇਹ ਜਿਸ ਤਰ੍ਹਾਂ ਵੀ ਤੁਹਾਡੀ ਇੱਛਾ ਹੈ ਤੁਸੀਂ ਕਰ ਸਕਦੇ ਹੋ। ਸੋ ਇਹ ਮੈਂ ਵੈਸੇ ਪੁੱਠਾ ਪਾਸਾ ਲਿਆ ਹੋਇਆ ਹੈ ਕੱਪੜੇ ਦਾ, ਉੱਥੋਂ ਕਢਾਈ ਕੱਢ ਰਹੀ ਹਾਂ। ਔਰ ਹੁਣ ਫਿਰ ਬੜੇ ਆਰਾਮ ਨਾਲ ਅਸੀਂ ਇੱਕ ਹੋਰ ਲਾਈਨ ਨੂੰ ਬਣਾਵਾਂਗੇ। ਸੋ ਦੋਸਤੋ ਇਹ ਦੇਖੋ, ਹੁਣ ਮੈਂ ਫਿਰ ਤੁਹਾਨੂੰ ਉਲਟਾ ਕੇ ਦਿਖਾਵਾਂਗੀ। ਔਰ ਵਾਓ, ਇਹ ਸੱਚਮੁੱਚ ਹੀ ਇਹ ਲੜੀਆਂ ਜੋ ਬਾਹਰ ਨਿਕਲ ਰਹੀਆਂ ਨੇ, ਬਹੁਤ ਹੀ, ਹਲੇ ਦੋ ਹੀ ਲਾਈਨਾਂ ਪੂਰੀਆਂ ਹੋਈਆਂ ਨੇ ਔਰ ਇਹ ਡਿਜ਼ਾਈਨ ਮੈਨੂੰ ਬਹੁਤ ਪਿਆਰਾ ਲੱਗ ਰਿਹਾ ਹੈ। ਇਹ ਲੜੀਆਂ ਇਸ ਤਰ੍ਹਾਂ ਉੱਭਰ ਕੇ ਆਉਣਗੀਆਂ ਬਾਹਰ। ਔਰ ਹੁਣ ਅਸੀਂ ਵੱਧਦੇ ਹਾਂ ਜੀ ਅੱਗੇ। ਹੁਣ ਮੈਂ ਤੁਹਾਨੂੰ ਦਿਖਾਵਾਂਗੀ ਕਿ ਅਗਰ ਅਸੀਂ ਇਸ ਸੂਈ ਨੂੰ ਥੋੜ੍ਹਾ ਅੰਦਰ ਲੈ ਲਈਏ, ਮਤਲਬ ਬਾਹਰ ਘੱਟ ਰੱਖ ਕੇ ਅੰਦਰ ਨੂੰ ਥੋੜ੍ਹਾ ਕਰ ਲਈਏ, ਤਾਂ ਉਹ ਕਿਸ ਤਰ੍ਹਾਂ ਕਰਨਾ ਹੈ ਔਰ ਫਿਰ ਕਢਾਈ ਕਿਹੋ ਜਿਹੀ ਹੋਵੇਗੀ। ਸੋ ਪਹਿਲਾਂ ਮੈਂ ਇਸਦਾ ਨੰਬਰ ਘਟਾ ਲੈਂਦੀ ਹਾਂ, ਇਹ ਮੈਂ ਇਸਨੂੰ 3 ਨੰਬਰ 'ਤੇ ਕਰ ਲਿਆ। ਉਹ ਦੇਖੋ, ਸੂਈ ਵੀ ਛੋਟੀ ਹੋ ਗਈ ਹੈ। ਔਰ ਹੁਣ ਅਗਰ ਅਸੀਂ ਕਢਾਈ ਕਰਾਂਗੇ ਤਾਂ ਪਿੱਛੇ ਵਾਲੀ ਸਾਈਡ ਧਾਗਾ ਘੱਟ ਨਿਕਲੇਗਾ। ਉਹ ਇਸਨੂੰ ਦੁਬਾਰਾ ਕਰਦੇ ਹਾਂ। ਇਹ ਧਿਆਨ ਰੱਖਣਾ ਹੈ ਕਿ ਧਾਗੇ ਨੂੰ ਖਿੱਚ ਨਹੀਂ ਪੈਣੀ ਚਾਹੀਦੀ, ਜਿਸ ਤਰ੍ਹਾਂ ਹੁਣ ਇਹ ਮੇਰੇ ਨਾਲ ਹੋਇਆ ਹੈ। ਇਹ ਕਿਉਂਕਿ ਮੈਂ ਸੂਈ ਦਾ ਨੰਬਰ ਹੁਣ ਘਟਾਇਆ ਹੋਇਆ ਹੈ, ਇਸ ਲਈ ਮੈਨੂੰ ਥੋੜ੍ਹਾ ਔਰ ਲੱਗ ਰਿਹਾ ਹੈ। ਸੋ ਦੋਸਤੋ ਇਹ ਦੇਖੋ, ਪਿੱਛੇ ਤੋਂ ਹੁਣ ਬਹੁਤ ਛੋਟੇ ਛੋਟੇ ਧਾਗੇ ਨਿਕਲੇ ਹਨ, ਪਰ ਮੈਨੂੰ ਲੱਗ ਰਿਹਾ ਹੈ ਕਿ ਇਹ ਛੋਟੇ ਧਾਗੇ ਇੱਥੇ ਨਹੀਂ ਜਚਣਗੇ, ਇਸ ਲਈ ਮੈਂ ਇਸ ਨੂੰ ਕਢਾਈ ਨੂੰ ਖੋਲ੍ਹ ਦੇਵਾਂਗੀ ਔਰ ਨੰਬਰ ਦੁਬਾਰਾ ਫੁੱਲ ਕਰ ਲੈਂਦੇ ਹਾਂ ਅਸੀਂ 12 ਨੰਬਰ ਤੱਕ। ਔਰ ਹੁਣ ਇਹ ਬੁਣਾਈ ਨੂੰ ਅਸੀਂ ਦੁਬਾਰਾ ਕਰਾਂਗੇ, ਕਿਉਂਕਿ ਇਹ ਉੱਨ ਹੈ, ਇਸ ਲਈ ਅਸੀਂ ਇਸ ਨੂੰ ਬੁਣਾਈ ਵੀ ਬੋਲ ਸਕਦੇ ਹਾਂ ਔਰ ਕਢਾਈ ਦੀ ਤਰ੍ਹਾਂ ਕਰ ਰਹੇ ਹਾਂ, ਇਸ ਨੂੰ ਕਢਾਈ ਵੀ ਬੋਲ ਸਕਦੇ ਹਾਂ। ਸੋ ਇਹ ਹੁਣ ਅਸੀਂ ਪੂਰੀ ਬੁਣਾਈ ਕਰ ਲਈ ਹੈ। ਹੁਣ ਬਹੁਤ ਹੀ ਹੌਲੀ ਹੌਲੀ ਕਢਾਈ ਨੂੰ ਖਿੱਚ ਨਾ ਪਵੇ, ਇਹ ਧਿਆਨ ਰੱਖਣਾ ਹੈ। ਔਰ ਹੌਲੀ ਹੌਲੀ ਧਾਗੇ ਨੂੰ ਸੂਈ ਦੇ ਵਿੱਚੋਂ ਕੱਢ ਲੈਣਾ ਹੈ, ਕਿਉਂਕਿ ਸਾਡੀ ਬੁਣਾਈ ਜੋ ਹੈ ਪੂਰੀ ਹੋ ਚੁੱਕੀ ਹੈ। ਇਸ ਨੂੰ ਅਸੀਂ ਕੱਢ ਲਵਾਂਗੇ ਅਤੇ ਫਿਰ ਮੈਂ ਤੁਹਾਨੂੰ ਦਿਖਾਵਾਂਗੀ ਕਿ ਦੂਸਰੇ ਪਾਸੇ, ਯਾਨੀ ਕੱਪੜੇ ਦੇ ਸਿੱਧੇ ਪਾਸੇ ਕੀ ਰਿਜ਼ਲਟ ਆਏ ਨੇ। ਸੋ ਦੋਸਤੋ ਇਹ ਦੇਖੋ, ਇਹ ਬਹੁਤ ਹੀ ਪਿਆਰਾ ਦਿਲ ਬਣਿਆ ਹੈ ਔਰ ਇਹ ਕੋਮਲ ਨਰਮ ਨਰਮ, ਬਿਲਕੁਲ ਟੱਚ ਕਰਨ 'ਤੇ ਬਹੁਤ ਹੀ ਨਰਮ ਲੱਗ ਰਿਹਾ ਹੈ ਔਰ ਪੂਰਾ ਫਲਾਵਟੀ ਡਿਜ਼ਾਈਨ ਬਣਿਆ ਹੈ।
ਬਹੁਤ ਪਿਆਰਾ ਲੱਗ ਰਿਹਾ ਹੈ। ਇਹੋ ਜਿਹੇ ਡਿਜ਼ਾਈਨ ਤੁਸੀਂ ਕਿਸੇ ਵੀ ਤਰ੍ਹਾਂ ਬਣਾ ਸਕਦੇ ਹੋ, ਕਿਸੇ ਵੀ ਕੁਸ਼ਨ 'ਤੇ, ਬੈਗ 'ਤੇ, ਕਿਸੇ ਤਰ੍ਹਾਂ ਦੇ ਵੀ ਕੱਪੜੇ ਦੇ ਉੱਪਰ ਬਣਾ ਸਕਦੇ ਹੋ ਔਰ ਇਹ ਬਹੁਤ ਹੀ ਪਿਆਰੇ ਲੱਗਦੇ ਹਨ। ਔਰ ਇਹ ਨੀਡਲ ਜੋ ਹੈ, ਸੂਈ ਜੋ ਹੈ, ਕਿਸੇ ਵੀ ਨੰਬਰ ਦੀ ਤੁਸੀਂ ਵੱਡੀ ਛੋਟੀ ਵਰਤ ਸਕਦੇ ਹੋ। ਸੋ ਇਹ ਕੱਪੜੇ ਦਾ ਸਿੱਧਾ ਪਾਸਾ ਹੈ ਜਿਸ ਦੇ ਉੱਪਰ ਅਸੀਂ ਬੁਣਾਈ ਕੀਤੀ ਹੈ ਔਰ ਇਸਨੂੰ ਅਗਰ ਮੈਂ ਹੱਥ ਲਗਾ ਰਹੀ ਹਾਂ ਤਾਂ ਇਹ ਬਹੁਤ ਹੀ ਮਜ਼ੇਦਾਰ ਲੱਗ ਰਿਹਾ ਹੈ। ਅੱਜ ਦਾ ਇਹ ਡਿਜ਼ਾਈਨ ਦੱਸਣ ਲਈ, ਤੁਹਾਨੂੰ ਦਿਖਾਉਣ ਲਈ, ਸਿਖਾਉਣ ਲਈ ਮੈਂ ਬਹੁਤ ਹੀ ਉਤਸੁਕ ਸੀ ਕਿਉਂਕਿ ਇਸਨੂੰ ਮੈਂ ਖੁਦ ਸੋਚਿਆ ਕਿ ਅਗਰ ਅਸੀਂ ਇਹ ਚੀਜ਼ ਨੂੰ ਸਿੱਧੇ ਪਾਸੇ ਲੈ ਕੇ ਆਈਏ ਤਾਂ ਇਹ ਬਹੁਤ ਹੀ ਪਿਆਰੀ ਲੱਗਣ ਵਾਲੀ ਹੈ। ਸੋ ਦੋਸਤੋ, ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤਾਂ ਕਿ ਸਾਡੀ ਹਰ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅੱਜ ਦੀ ਵੀਡੀਓ ਦੇਖਣ ਲਈ ਬਹੁਤ ਧੰਨਵਾਦ। ਮਿਲਾਂਗੇ ਆਪਣੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਖੁਸ਼ ਰਹੋ।